सत श्री अकाल जी, सारा का स्वागत है देश परदेश लाइव प्रोग्राम दे विच। मैं कविता सिंह हाजर ते नाल ही साडे आज दे स्टडी वीज़ा एक्सपर्ट मैडम गुरप्रीत ने जी क्रिएटिव फ्यूचर तो। हेलो जी, सत श्री अकाल, वेलकम टू दी शो। सत श्री अकाल जी, थैंक यू। सो थोड़े वास्ते जी लाइव प्रोग्राम साडा यह देश परदेश लाइव का मंच, सो कॉल कर सकते हो जी, मौका थानू दे रहे, पर जो कॉल करोगे टीवी की आवाज़ में हौली रखना। सो कई नवे दर्शक जी साडे नाल इस शो के दरम्यान अज जिन्हें भी जुड़े हैगे ने, थानू दस दिए जी देश परदेश लाइव का साडा यह मंच उन्होंने सारे दर्शकों को मदद करते हैं जी जिहड़े बाहर विदेश जाना चाहते हैं, क्योंकि सारे जिहड़े एक्सपर्ट्स इत्थे आते हैं जी वो अपना एक्सपीरियंस थोड़े नाल शेयर करते हैं, थोड़ा दसते हैं, थोड़ा गाइड करते हैं, थोड़ा अपडेट करते हैं कि किदा तुसी केड़ी कंट्री दे वास्ते किस तरह अप्लाई कर सकते हो, कौन एलिजिबल है जी, कौन नहीं है। सो ये जान सकते हो जी साडे देश परदेश लाइव दे इस मंच के उत्ते। तो क्रिएटिव फ्यूचर तो मैडम गुरप्रीत जिन्होंने अक्सर समा कढ़िया जी लाइव प्रोग्राम का हिस्सा बनते आए हैं एंड लाइव ही गलबात जिहड़ी हैगी हमेशा करते आए हैं जी साडे दर्शकों के नाल। सो अज भी थोड़ा मौका है। सो कैनेडा स्टडी वीज़ा जिन्होंने कैनेडा अप्लाई करना है या ऑलरेडी किया हुआ है, कुछ हलचल नज़र आ रही है हुण रिजल्ट्स नूं लैके गुरप्रीत मैम? देखो कविता जी, दोनों तरह के रिजल्ट्स आ रहे हैं। हाँ। कुछ एवें दे रिजल्ट्स भी है कि उम्मीद नहीं की जाती, बच्चे की रिफ्यूजल आ रही है, कुछ एवें दे भी रिजल्ट्स ने। एक चो साढ़े पांच वाले बच्चों ने जिहड़े असी कढ रहे हैं, जिन्हां दे पॉजिटिव जिहड़े वीज़ास असी लए आ, ते कुछ चीज़ां जिहड़ियां फ्लैक्चुएट हुई हैं, समझ नहीं आ पा रही, पर जनवरी तक सारा माहौल नॉर्मल हो जाएगा कैनेडा का। ऑस्ट्रेलिया तो वैसे नॉर्मल है, ऑस्ट्रेलिया के जिहड़े आ बैक टू बैक रिजल्ट्स जिहड़े पॉजिटिव आ रहे हैं, यूके भी अच्छे रिजल्ट्स दे रहे हैं। जिहड़े बच्चे अप्लाई करना चाहते हैं तो टाइमली अप्लाई कर लिया करन, क्योंकि जदों जिन्ना असीं लेट करते हैं फिर बाद दे विच। हाँ, हुण जनवरी इनटेक दीआं सीट्स दे लई काफ़ी होड़ लगी हुई है बच्चों के अंदर कि किवें ना किवें सानूं जनवरी इनटेक मिल जाए, तो फिर पॉसीबिलिटीज़ घट जांदियां ने। जिहड़ी एक साडे कोल एक लार्ज स्केल दे उत्ते हुंदियां ने सीट्स, जां असीं तुहाडी जिहड़ी तुहाडे अपने मन दी जिहड़ी हुंदी आ चॉइस ऑफ लोकेशन, उहदे ते असीं एडमिशन करवाउणा साडे लई मुश्किल हो जांदा है। जी जी, सो गुरप्रीत मैम कॉलर भी जुड़े हुए ने जी नाल दे, अज असीं उहनां दे सवाल भी सुणांगे। हैलो, हां जी, सत श्री अकाल। सत श्री अकाल जी। हां जी, कौन बोल रहे हो? मैं कुलवीर गल कर रही हूं, मैं अपने ब्रदर दी फाइल शेयर कर रही थी। हां जी, दसो जी, पूछो की पूछना है। मैं अपने प्लस टू की ईयर 22 के बीच। ओके जी। इसी फोन पे सर नंबर है। ओके, केड़े सब्जेक्ट? नॉन मेडिकल में की है। ठीक है, तो आईएलटीएस कर लिए? पीटी की है 61। अच्छा, पीटी की कितनी है? 61। केड़ी कंट्री वास्ते अप्लाई करना है, की पूछना ਤੁਸੀਂ ਹੁਣ? केड़ी कंट्री मैम सही रहेगी? केड़ी कंट्री सही रहेगी? पीटी ਤੁਸੀਂ ਕਾਦੇ ਲਈ ਕੀਤਾ ਸੀਗਾ? हां, पीटी ਕੀਤਾ ਤੇ ਕੀ ਉਹਨਾਂ ਨੇ ਕੁਝ ਦਿਮਾਗ ਦੇ ਵਿੱਚ ਰੱਖਿਆ, ਕੋਈ ਕੰਟਰੀ ਸੋਚ ਕੇ ਹੀ ਕੀਤਾ ਹੋਣਾ ਨਾ ਆਬਵੀਅਸਲੀ ਤੁਸੀਂ? ਮੈਂ ਕੀਤਾ ਸੀ ਆਸਟ੍ਰੇਲੀਆ ਦਾ, ਵੈਸੇ ਕਹਿੰਦੇ ਕਿ ਬੱਚੇ ਲਈ ਫਾਈਲ ਕੋਈ ਨਹੀਂ ਲੱਗ ਰਹੀ ਹੈ ਜਿਹੜਾ ਜ਼ਿਆਦਾ। ਓਕੇ, ਸੋ ਕੀਤਾ ਤਾਂ ਇਹਨਾਂ ਨੇ। ਓਕੇ, ਤੇ ਹੁਣ ਕੀ ਮਨ ਹੈਗਾ, ਮੀਨਸ ਭੇਜਣਾ ਬਾਹਰ ਹੀ ਹੈ ਉਹਨਾਂ ਨੂੰ? ਹਾਂਜੀ, ਭੇਜਣਾ ਤਾਂ ਬਾਹਰ ਹੀ ਹੈ। ਓਕੇ, ਚਲੋ ਠੀਕ ਹੈ, ਤੁਸੀਂ ਹੁਣ ਜਵਾਬ ਟੀਵੀ ਦੇ ਉੱਪਰ ਸੁਣਨਾ। 2022 ਪਾਸ ਆਊਟ ਨੇ ਜੀ, ਬਟ ਸਟੂਡੈਂਟਸ ਜਿੱਦਾਂ ਹਾਲੇ ਗੁਰਪ੍ਰੀਤ ਮੈਮ ਹੁਣੇ ਕਹਿ ਕੇ ਵੀ ਹਟੇ ਨੇ ਵੀ ਜੇ ਅਪਲਾਈ ਕਰਨਾ ਹਨਾ, ਵੀ ਪਹਿਲਾਂ ਆਪਣਾ ਸੋਚੋ ਵਿਚਾਰੋ ਵੀ ਆਪਾਂ ਜਾਣਾ ਕਿਤੇ, ਕਰਨਾ ਕੀ ਹੈ, ਪੜ੍ਹਨਾ ਕੀ ਹੈ। ਹੁਣ ਦੇਖੋ ਪੀਟੀ ਕੀਤਾ ਆਸਟ੍ਰੇਲੀਆ ਲਈ, ਤੇ ਮੇਬੀ ਪੁੱਛ ਕੈਨੇਡਾ ਲਈ ਰਹੇ ਨੇ, ਜਨਵਰੀ ਇਨਟੇਕ ਹੋ ਜਾਏਗਾ ਕਿ ਨਹੀਂ ਹੋ ਜਾਏਗਾ। ਦੇਖੋ ਜੀ, ਜੇ ਪੀਟੀ ਲਈ ਕੀਤਾ, ਆਸਟ੍ਰੇਲੀਆ ਲਈ ਕੀਤਾ, ਕੋਈ ਫਾਈਲਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਰਹੀ, ਸਾਰੀਆਂ ਫਾਈਲਸ ਲੱਗ ਰਹੀਆਂ ਨੇ, ਟਾਈਮਲੀ ਬੱਚਿਆਂ ਦੇ ਰਿਜ਼ਲਟਸ ਵੀ ਆ ਰਹੇ ਨੇ। ਠੀਕ ਹੈ ਕਿ ਆਸਟ੍ਰੇਲੀਆ ਫੰਡ ਨੂੰ ਲੈ ਕੇ ਤੇ ਗੈਪ ਨੂੰ ਲੈ ਕੇ ਕਾਫੀ ਸੀਰੀਅਸ ਆ, ਜੇ ਤੁਹਾਡਾ ਗੈਪ ਆ ਤੇ ਕਿਉਂ ਆ, ਬਟ ਇਹ ਤਾਂ 2022 ਪਾਸ ਆਊਟ ਬੱਚਾ ਹੈ, ਇਹਦੀ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੋ ਸਕਦੀ। ਜੇ ਤੁਸੀਂ ਆਸਟ੍ਰੇਲੀਆ ਅਪਲਾਈ ਕਰਨਾ ਚਾਹੁੰਦੇ ਆ ਨਾ, ਤੇ ਅਪਲਾਈ ਕਰ ਲਓ, ਲੋਕਾਂ ਦੀਆਂ ਗੱਲਾਂ ਨਾ ਸੁਣੋ ਕਿ ਉੱਥੇ ਫਾਈਲਸ 'ਚ ਪ੍ਰੋਬਲਮ ਆ ਰਹੀ ਹੈ ਆ ਰਿਹਾ। ਦੇਖੋ, ਮੇਰੀ ਫਾਈਲ 'ਚ ਕੋਈ ਪ੍ਰੋਬਲਮ ਹੋ ਸਕਦੀ ਆ, ਹਰ ਬੱਚੇ ਦੀ ਕੋਈ ਫਾਈਲ ਦੇ ਵਿੱਚ ਜ਼ਰੂਰੀ ਨਹੀਂ ਕਿ ਪ੍ਰੋਬਲਮ ਹੋਵੇ। ਤੁਹਾਡਾ ਪ੍ਰੋਫਾਈਲ ਬਹੁਤ ਵਧੀਆ ਆਸਟ੍ਰੇਲੀਆ ਦੇ ਲਈ, ਤੁਸੀਂ ਨਵੰਬਰ ਇਨਟੇਕ ਲਈ ਆਸਟ੍ਰੇਲੀਆ ਅਪਲਾਈ ਕਰ ਸਕਦੇ ਹੋ, ਜਨਵਰੀ ਇਨਟੇਕ ਲਈ ਕੈਨੇਡਾ ਅਪਲਾਈ ਕਰ ਸਕਦੇ ਹੋ। ਕੈਨੇਡਾ ਦੇ ਵਿੱਚ ਨੌਨ ਐਸਟੀਐਸ ਕੈਟਾਗਰੀ 'ਚ ਫਾਈਲ ਅਪਲਾਈ ਹੋਊਗੀ, ਕਿਉਂਕਿ ਤੁਸੀਂ ਪੀਟੀ ਕੀਤੀ ਹੋਈ ਆ। ਇਹ ਡਿਸੀਜਨ ਤੁਹਾਡਾ ਹੈ, ਬੈਸਟ ਤੁਹਾਡੇ ਲਈ ਜਿਹੜਾ ਮੈਂ ਤੁਹਾਨੂੰ ਸਲਾਹ ਦੇਵਾਂ, ਤੇ ਆਸਟ੍ਰੇਲੀਆ ਆਸਟ੍ਰੇਲੀਆ ਅਪਲਾਈ ਕਰ ਲਓ ਜੀ। ਤੁਸੀਂ ਆਸਟ੍ਰੇਲੀਆ ਹੀ ਅਪਲਾਈ ਕਰੋ, ਕਿਉਂਕਿ ਵਧੀਆ ਪੀਟੀ ਦਾ ਸਕੋਰ ਹੈਗਾ, ਰੀਸੈਂਟ ਪਾਸ ਆਊਟ ਹੋ, ਬਹੁਤ ਸੋਹਣੀ ਪਰਸੈਂਟੇਜ ਹੈ, ਨੋਨ ਮੈਡੀਕਲ ਦੇ ਸਟੂਡੈਂਟ ਹੈਗੇ ਨੇ, ਤੁਹਾਡੇ ਕੋਲ ਬਹੁਤ ਆਪਸ਼ਨਸ ਹੈਗੀਆਂ ਨੇ ਜੀ ਆਸਟ੍ਰੇਲੀਆ ਸਟੱਡੀ ਵੀਜ਼ਾ। ਐਂਡ ਆਸਟ੍ਰੇਲੀਆ ਦਾ ਕੰਪੇਅਰ ਕੈਨੇਡਾ ਦੇ ਨਾਲ ਮੈਂ ਕੰਪੇਅਰ ਕਰਾਂ ਤਾਂ ਕਿਤੇ ਥੋੜ੍ਹਾ ਜਲਦੀ ਰਿਜ਼ਲਟ ਜਿਹੜਾ ਹੈਗਾ, ਸਕਸੈਸ ਰੇਟ ਜਲਦੀ ਵੀ ਆ ਰਿਹਾ, ਅੱਛਾ ਵੀ ਆ ਰਿਹਾ, ਜਲਦੀ ਵੀ ਆ ਰਿਹਾ।
ਤੇ ਫੰਡ ਨੂੰ ਲੈ ਕੇ ਦੇਖੋ ਕਿ ਕੋਈ ਵੀ ਕੰਟਰੀ ਮਾਫ਼ ਨਹੀਂ ਕਰਦਾ ਜੇ ਕੈਨੇਡਾ 'ਚ ਵੀ ਅਸੀਂ ਫੰਡ ਦੇਵਾਂਗੇ ਜਾਂ GIC ਕਰਾਵਾਂਗੇ ਉੱਥੇ ਵੀ ਸਾਨੂੰ ਉਹ ਫਾਈਨੈਂਸ਼ੀਅਲੀ ਤਾਂ ਉਹ ਚੀਜ਼ਾਂ ਮੈਨੇਜ ਕਰਕੇ ਚੱਲਣੀਆਂ ਹੀ ਪੈਣੀਆਂ ਭਾਵੇਂ ਆਸਟ੍ਰੇਲੀਆ ਕਹਿ ਲਈਏ ਭਾਵੇਂ ਕੈਨੇਡਾ ਕਹਿ ਲਈਏ ਕਿਸੇ ਵੀ ਚੀਜ਼ 'ਤੇ ਕਿਤੇ ਵੀ ਬਖਸ਼ਿਆ ਨਹੀਂ ਜਾ ਰਿਹਾ ਲੀਨੀਅੰਸੀ ਕਿਤੇ ਵੀ ਨਹੀਂ ਹੈ ਜਿਹੜੇ ਵੀ ਕੰਟਰੀ ਲਈ ਅਪਲਾਈ ਕਰੋਗੇ ਉਹਦੇ ਵਿੱਚ ਫਾਈਲ ਪੁੱਟ ਆਨ ਕਰਨ ਤੋਂ ਪਹਿਲਾਂ ਸਾਰੀਆਂ ਚੀਜ਼ਾਂ ਤੁਹਾਨੂੰ ਸਮਝਣੀਆਂ ਚਾਹੀਦੀਆਂ ਮਾਈਂਡ ਮੇਕ ਕਰਨ ਤੋਂ ਪਹਿਲਾਂ ਆਪਣਾ ਫਾਈਨਲ ਡਿਸੀਜ਼ਨ ਰੱਖਿਆ ਕਰੋ ਕਿ ਅਸੀਂ ਅਪਲਾਈ ਕਿੱਥੇ ਕਰਨਾ ਜੀ ਸੋ ਹਾਲਾਂਕਿ ਤੁਹਾਡੇ ਕੋਲ ਇਨਟੇਕ ਜ਼ਰੂਰ ਹੈਗੇ ਨੇ ਜੀ ਸਾਡੇ ਸਟੂਡੈਂਟਸ ਦੇ ਕੋਲ ਬਸ ਅਸੀਂ ਅਪਲਾਈ ਨਹੀਂ ਕਰ ਰਹੇ ਹਲੇ ਵੀ ਸੋਚ ਰਹੇ ਵੀ ਹਾਂਜੀ ਅਪਲਾਈ ਕਰਾਂ ਜਾਂ ਨਾ ਕਰਾਂ ਸੋ ਅਪਲਾਈ ਕਿਉਂ ਨਹੀਂ ਕਰਨਾ ਇਹ ਵੀ ਜ਼ਰੂਰ ਦੱਸਿਆ ਕਰੋ ਜੀ ਹਾਲਾਂਕਿ ਚਲੋ ਅਪਲਾਈ ਤਾਂ ਅਸੀਂ ਕਰਨਾ ਹੀ ਕਰਨਾ ਹੈ ਹਾਂਜੀ ਮੈਡਮ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਮੈਮ ਜੀ ਕੌਣ ਬੋਲ ਰਹੇ ਹੋ ਮੈਮ ਮੈਂ ਸਾਕਸ਼ੀ ਬੋਲ ਰਹੀ ਕੈਨੇਡਾ ਦੇ ਲਈ ਪ੍ਰੋਫਾਈਲ ਸ਼ੇਅਰ ਕਰਨੀ ਸੀ ਹਾਂਜੀ ਦੱਸੋ ਜੀ ਬੀਕੌਮ ਕੀਤੀ 2022 ਚ 75% ਓਕੇ ਆਈਲੈਟਸ ਕੀਤੀ ਆ ਓਵਰਆਲ 6.5 ਈਚ ਹੈ ਅੱਛਾ ਬਿਊਟੀਫੁਲ ਜੀ ਮੈਮ ਹਾਂ ਹਾਂ ਮੈਮ ਬੀਕੌਮ ਦਾ ਰਿਜ਼ਲਟ ਨਹੀਂ ਆਇਆ ਹਜੇ ਰਿਜ਼ਲਟ ਆ ਗਿਆ ਸਰਟੀਫਿਕੇਟ ਨਹੀਂ ਮਿਲਿਆ ਅਪਲਾਈ ਕਰ ਸਕਦੇ ਹੁਣੇ ਹਾਂ ਕਿਉਂਕਿ ਰਿਜ਼ਲਟ ਤਾਂ ਆ ਗਏ ਨੇ ਬੀਕੌਮ ਦੇ ਬਿਲਕੁਲ ਅਪਲਾਈ ਕਰ ਸਕਦੇ ਹੋ ਸਰਟੀਫਿਕੇਟ ਜਦੋਂ ਤੱਕ ਆਉਣਾ ਉਦੋਂ ਤੱਕ ਆਪਾਂ ਫਾਈਲ ਪੁੱਟ ਆਨ ਕਰ ਲਾਂਗੇ ਮੈਂ ਤਾਂ ਕੰਡੀਸ਼ਨਲ ਆਫਰ ਲੈਟਰਸ ਵੀ ਬੱਚਿਆਂ ਨੂੰ ਪਹਿਲਾਂ ਸੁਜੈਸਟ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ ਭਾਵੇਂ ਰਿਜ਼ਲਟ ਨਹੀਂ ਵੀ ਆਏ ਹੁੰਦੇ ਉਸ ਬੇਸ 'ਤੇ ਵੀ ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ ਕਿ ਜੋ ਤੁਹਾਡਾ ਪਿਛਲਾ ਰਿਜ਼ਲਟ ਰਿਹਾ ਉਹਦੇ ਬੇਸ 'ਤੇ ਤੁਸੀਂ ਕੰਡੀਸ਼ਨਲ ਆਫਰ ਲੈਟਰ ਕਾਲਜ ਤੋਂ ਮੰਗਾ ਸਕਦੇ ਹੋ ਤੁਹਾਡੀ ਤਾਂ ਰਿਜ਼ਲਟ ਜਿਹੜੇ ਉਹ ਕਲੀਅਰ ਹੋ ਚੁੱਕੇ ਨੇ ਤੁਸੀਂ ਬਿਲਕੁਲ ਅਪਲਾਈ ਕਰ ਸਕਦੇ ਹੋ ਸਰਟੀਫਿਕੇਟ ਦੀ ਵੇਟ ਆਪਾਂ ਕਰਾਂਗੇ ਉਦੋਂ ਤੱਕ ਸਰਟੀਫਿਕੇਟ ਆ ਜਾਣਗੇ ਜਦੋਂ ਤੱਕ ਆਪਾਂ ਫਾਈਲ ਐਮਬੈਸੀ ਦੇ ਵਿੱਚ ਪੁੱਟ ਆਨ ਕਰਨੀ ਆ ਅਪਲਾਈ ਕਰ ਲਓ ਸਾਕਸ਼ੀ ਜੀ ਡਿਲੇ ਨਾ ਕਰੋ ਜਿੱਥੋਂ ਲਈ ਵੀ ਤੁਸੀਂ ਸੋਚਿਆ ਬਹੁਤ ਅੱਛਾ ਪ੍ਰੋਫਾਈਲ ਹੈ ਕੈਨੇਡਾ ਲਈ ਸੋਚਿਆ ਅਤੇ ਜਨਵਰੀ ਇਨਟੇਕ ਦੇ ਵਿੱਚ ਬਹੁਤ ਜ਼ਿਆਦਾ ਸੀਟਸ ਨਹੀਂ ਹੈਗੀਆਂ ਨਾ ਹੁਣੇ ਆਪਣਾ ਟਾਈਮਲੀ ਅਪਲਾਈ ਕਰ ਲਓ ਜੀ ਕੰਡੀਸ਼ਨਲ ਆਫਰ ਲੈਟਰ ਕਿਹਨਾਂ ਨੂੰ ਸੁਜੈਸਟ ਕਰਦੇ ਹੋ ਵੀ ਕੰਡੀਸ਼ਨਲ ਆਫਰ ਲੈਟਰ ਦੇ ਨਾਲ ਅਪਲਾਈ ਕਰ ਦਿੰਦੇ ਹਾਂ ਦੇਖੋ ਕਵਿਤਾ ਜੀ ਹੁਣ ਬੱਚਾ ਕਹਿ ਰਿਹਾ ਕਿ ਮੇਰੀ ਮਾਰਚ 'ਚ ਸਟੱਡੀ ਖਤਮ ਹੋਣੀ ਆ ਅਤੇ ਅਸੀਂ ਉਹਨੂੰ ਮਈ ਇਨਟੇਕ ਸੁਜੈਸਟ ਕਰ ਦਾਂਗੇ ਓਕੇ ਨਵੰਬਰ 'ਚ ਅੱਗੇ ਜਾ ਕੇ ਕਿ ਕੰਡੀਸ਼ਨਲ ਮਈ ਇਨਟੇਕ ਦੀ ਆਪਣੀ ਮੰਗਾ ਕੇ ਰੱਖ ਲਾ ਜਿਵੇਂ ਬੱਚਿਆਂ ਦੇ ਪਲੱਸ 2 ਦੇ ਰਿਜ਼ਲਟ ਨਹੀਂ ਆਏ ਸੀ ਬੀਕੌਮ ਦੇ ਰਿਜ਼ਲਟਸ ਨਹੀਂ ਆਏ ਸੀਗੇ ਬੱਚੇ ਕੀ ਕਹਿੰਦੇ ਸੀਗੇ ਕਿ ਮੈਮ ਅਸੀਂ ਅਪਲਾਈ ਤਾਂ ਕਰਨਾ ਰਿਜ਼ਲਟ ਨਹੀਂ ਆਇਆ ਪੁਰਾਣੇ ਰਿਜ਼ਲਟ ਦੇ ਬਿਹਾਵ 'ਤੇ ਕੰਡੀਸ਼ਨਲ ਆਫਰ ਲੈਟਰ ਕਾਲਜ ਯੂਨੀਵਰਸਿਟੀ ਦੇਣ ਨੂੰ ਤਿਆਰ ਹੁੰਦਾ ਰੈਡੀ ਹੁੰਦਾ ਉਹਦੇ ਵਿੱਚ ਕੀ ਹੁੰਦਾ ਤੁਹਾਡੀ ਸੀਟ ਕਨਫਰਮ ਹੋ ਜਾਂਦੀ ਹੈ ਜਿਹੜੀ ਵੀ ਲੋਕੇਸ਼ਨ 'ਤੇ ਜਾਣਾ ਫਿਰ ਤੁਹਾਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ ਕਿ ਮੈਂ ਇੱਥੇ ਅਪਲਾਈ ਕਰੂੰਗਾ ਮੈਂ ਲੇਟ ਤਾਂ ਨਹੀਂ ਹੋ ਜਾਊਂਗਾ ਮੈਨੂੰ ਸੀਟ ਮਿਲੂਗੀ ਕਿ ਨਹੀਂ ਮਿਲੂਗੀ ਇਸ ਲੋਕੇਸ਼ਨ ਦੀ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੀਆਂ ਪਹਿਲਾਂ ਹੀ ਫੁਲਫਿਲ ਕਰਕੇ ਤੁਸੀਂ ਤਿਆਰੀ ਕਰਕੇ ਬੈਠੇ ਹੁੰਦੇ ਹੋ ਔਰ ਕੋਰਸ ਦੇ ਵਿੱਚ ਵੀ ਕਈ ਵਾਰ ਸਾਨੂੰ ਕੈਂਪਸ ਦੇ ਵਿੱਚ ਜਿਹੜਾ ਕੋਰਸ ਅਸੀਂ ਚਾਹੁੰਦੇ ਹਾਂ ਉਹਦੇ ਵਿੱਚ ਕਈ ਵਾਰ ਸੀਟਸ ਖਤਮ ਹੋ ਜਾਂਦੀਆਂ ਕੈਂਪਸ ਤਾਂ ਮਿਲ ਰਿਹਾ ਹੁੰਦਾ ਪਰ ਕੋਰਸ ਦੇ ਵਿੱਚ ਸੀਟਸ ਨਹੀਂ ਮਿਲ ਰਹੀਆਂ ਹੁੰਦੀਆਂ ਉਹ ਵੀ ਸਾਡੀ ਜਿਹੜੀ ਇੱਕ ਸਟ੍ਰੈਸ ਆ ਉਹ ਵੀ ਖਤਮ ਹੋ ਜਾਂਦੀ ਆ ਕੁਛ ਬੱਚੇ ਇਸ ਕਰਕੇ ਜਨਵਰੀ ਇਨਟੇਕ 'ਚ ਨਹੀਂ ਅਪਲਾਈ ਕਰਦੇ ਕਿ ਕੈਂਪਸ ਤਾਂ ਮਿਲ ਰਿਹਾ ਪਰ ਕੋਰਸ ਨਹੀਂ ਮਿਲ ਰਿਹਾ ਅਤੇ ਉਹ ਚੀਜ਼ਾਂ ਕੰਡੀਸ਼ਨਲ ਆਫਰ ਲੈਟਰ ਅਪਲਾਈ ਪਹਿਲਾਂ ਕਰਨ ਨਾਲ ਸਾਡੀਆਂ ਸਾਰੀਆਂ ਜਿਹੜੀਆਂ ਕਲੀਅਰ ਹੋ ਜਾਂਦੀਆਂ ਅੱਛਾ ਹੁਣ ਜਿਹੜੀ ਜਨਵਰੀ ਤੁਸੀਂ ਐਡਮਿਸ਼ਨਸ ਕਰ ਰਹੇ ਹੋ ਕਿੰਨੇ ਟਾਈਮ ਦੇ ਵਿੱਚ ਆਫਰ ਲੈਟਰ ਸਟੂਡੈਂਟਸ ਨੂੰ ਮਿਲ ਰਹੇ ਹੈਗੇ ਨੇ ਕਵਿਤਾ ਜੀ ਟਾਈਮ ਨੂੰ ਕੁਛ ਨਹੀਂ ਕਿਹਾ ਜਾ ਸਕਦਾ ਦੇਖੋ ਹਰ ਕਾਲਜ ਦਾ ਆਪਣਾ ਵਰਕ ਸਟਾਈਲ ਆ ਦੇਣ ਨੂੰ ਕਾਲਜ 10 ਦਿਨ ਦੇ ਵਿੱਚ ਵੀ ਦੇ ਦਿੰਦਾ ਹੈ ਜਿਹੜਾ ਦੇਣ ਨੂੰ ਕਾਲਜ ਆ 20 ਤੋਂ 25 ਦਿਨ ਮਹੀਨਾ ਵੀ ਲਗਾ ਦਿੰਦਾ ਹੈ ਕਿਉਂਕਿ ਜਿਹੜਾ ਕੋਵਿਡ ਤੋਂ ਪਹਿਲਾਂ ਦਾ ਸਮਾਂ ਸੀ ਦੋ ਦੋ ਦਿਨ ਦੇ ਵਿੱਚ ਵੀ ਆਫਰ ਲੈਟਰਸ ਅਸੀਂ ਲਈਆਂ ਕੋਵਿਡ ਤੋਂ ਬਾਅਦ ਹਰ ਬੰਦੇ ਦਾ ਸੈਟਅਪ ਹਿੱਲਿਆ ਹਰ ਬੰਦੇ ਦਾ ਸਿਸਟਮ ਵਰਕ ਸਟਾਈਲ ਹਿੱਲਿਆ ਅਤੇ ਇਸ ਕਰਕੇ ਥੋੜ੍ਹਾ ਜਿਹਾ ਸਮਾਂ ਤਾਂ ਪੇਸ਼ੈਂਸ ਤਾਂ ਰੱਖਣੇ ਪੈਣਗੇ ਕਿਉਂਕਿ ਆਫਰ ਲੈਟਰ ਵੀ ਮੰਗਵਾਉਣਾ ਅੱਜ ਦੇ ਜਿਹੜਾ ਟਾਈਮ ਚੱਲ ਰਿਹਾ ਸਮਾਂ ਚੱਲ ਰਿਹਾ ਈਜ਼ੀ ਨਹੀਂ ਹੈ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਮੈਨੂਪਲੇਟਡ ਹੋ ਗਏ ਕਾਲਜਾਂ ਕੋਲ ਅੰਬੈਸੀਆਂ ਕੋਲ ਵੀ ਪਹੁੰਚ ਜਾਂਦੀਆਂ ਕਿਉਂਕਿ ਜੋ ਕੋਮੀਡੀਏਟਰ ਦਾ ਕੰਮ ਕਰ ਰਿਹਾ ਹੁੰਦਾ ਨਾ ਕੰਸਲਟੈਂਟ ਬਾਰ ਬਾਰ ਉਹਦੇ 'ਤੇ ਡਾਊਟ ਕੀਤਾ ਜਾਂਦਾ ਕਿਤੇ ਇਹ ਤਾਂ ਨਹੀਂ ਕਾਲਜ ਨੂੰ ਲੱਗਦਾ ਕਿਤੇ ਕੰਸਲਟੈਂਟ ਤਾਂ ਨਹੀਂ ਬਣਾ ਕੇ ਦੇ ਰਿਹਾ ਉਹਨੂੰ ਨਹੀਂ ਪਤਾ ਹੁੰਦਾ ਕਿ ਬੈਕਐਂਡ 'ਤੇ ਬੱਚਾ ਉਹਨਾਂ ਚੀਜ਼ਾਂ ਲਈ ਵੀ ਸਾਨੂੰ ਬੜਾ ਹੀ ਪ੍ਰਿਪੇਅਰ ਰਹਿਣਾ ਪੈਂਦਾ ਹੈ ਜੇ ਕੋਈ ਗਲਤੀ ਨਾਲ ਸਾਡੇ ਬੱਚੇ ਨੇ ਇਹੋ ਜਿਹਾ ਡਾਕੂਮੈਂਟਸ ਦੇ ਦਿੱਤਾ ਮੰਨ ਲਓ ਕਿ ਸਾਡੀਆਂ ਪਿਛਲੀਆਂ 10 ਆਫਰ ਲੈਟਰਸ ਆ ਉਹੀ ਰੁਕ ਗਈਆਂ ਉਹ ਮਹੀਨਾ ਨਹੀਂ ਇਸ਼ੂ ਹੋਈਆਂ ਉਹਨੂੰ ਕਲੈਰੀਫਿਕੇਸ਼ਨ ਦੇਣ 'ਤੇ ਲੱਗ ਗਏ ਇਸ ਕਰਕੇ ਕੋਈ ਵੀ ਟਾਈਮ ਲਿਮਿਟ ਨਹੀਂ ਦੱਸੀ ਜਾ ਸਕਦੀ ਬਟ ਤੁਹਾਡੇ ਕੋਲ ਕੋਈ ਟਾਈਮ ਲਿਮਿਟ ਨਹੀਂ ਆ ਤੁਸੀਂ ਆਪਣਾ ਟਾਈਮਲੀ ਅਪਲਾਈ ਕਰੋ ਇਹ ਨਾ ਸੋਚੋ ਕਿ ਹਫ਼ਤੇ 'ਚ ਆਫਰ ਲੈਟਰ ਆ ਜਾਣੀ ਆ ਹਜੇ ਜਨਵਰੀ 'ਚ ਬੜਾ ਟਾਈਮ ਪਿਆ ਮਈ 'ਚ ਬੜਾ ਟਾਈਮ ਪਿਆ ਆਰਾਮ ਨਾਲ ਅਪਲਾਈ ਕਰ ਲਾਂਗੇ ਇਹ ਬਿਲਕੁਲ ਗਲਤ ਧਾਰਨਾ ਜਿਹੜੀ ਮਿੱਥ ਆਪਾਂ ਬਣਾਈ ਹੋਈ ਹੈ ਕਿ ਕੋਈ ਨਹੀਂ ਅਪਲਾਈ ਕਰ ਲਾਂਗੇ ਇਹ ਕੋਈ ਨਾ ਕਰਦੇ ਕਰਦੇ ਸਾਲ 2 ਸਾਲ 3 ਸਾਲ ਦੇ ਗੈਪ ਪੈ ਜਾਂਦੇ ਬੱਚਿਆਂ ਦੇ ਜੀ ਸੋ ਦੇਸ਼ ਪ੍ਰਦੇਸ ਲਾਈਵ ਪ੍ਰੋਗਰਾਮ ਦੇਖ ਰਹੇ ਹੋ ਜੀ ਅਤੇ ਸਾਡੇ ਨਾਲ ਨੈਕਸਟ ਕਾਲਰ ਵੀ ਹੈਗੇ ਨੇ ਐਂਡ ਮੈਡਮ ਗੁਰਪ੍ਰੀਤ ਵੀ ਫਿਲਹਾਲ ਜੀ ਅੱਜ ਦੇ ਸਾਰੇ ਸ਼ੋਅ ਦੇ ਜਿਹੜੇ ਗੈਸਟ ਨੇ ਮਹਿਮਾਨ ਨੇ ਸਾਰੇ ਸਟੱਡੀ ਵੀਜ਼ਾ ਐਕਸਪਰਟ ਕ੍ਰੀਏਟਿਵ ਫਿਊਚਰ ਤੋਂ ਨੈਕਸਟ ਕਾਲਰ ਹੁਣ ਹੈਲੋ ਹੈਲੋ ਹਾਂਜੀ ਹਾਂਜੀ ਮੈਮ ਮੈਂ ਨਵਜੀਤ ਕੌਰ ਗੱਲ ਕਰ ਰਹੀ ਹਾਂ ਚਰਚਾ ਤੋਂ ਹਾਂਜੀ ਹਾਂਜੀ ਬੋਲੋ ਨਵਜੀਤ ਕੀ ਪੁੱਛਣਾ ਜੀ ਮੈਮ ਮੈਂ ਪਲੱਸ 2 ਕੀਤੀ ਆ 2021 ਦੇ ਵਿੱਚ ਨੌਨ ਮੈਡੀਕਲ
ਕਿਹੜੇ ਮੋਡਿਊਲ ਚੋ ਨੇ? ਲਿਸਨਿੰਗ ਦੇ ਵਿੱਚੋਂ। ਓਕੇ ਜੀ, ਠੀਕ ਹੈ। ਹਾਂਜੀ ਤੇ ਮੈਮ, ਮੈਂ ਕੈਨੇਡਾ ਦੇ ਲਈ ਅਪਲਾਈ ਕਰਨਾ ਚਾਹੁੰਦੀ ਆ। ਹੂੰ ਹੂੰ। ਤੇ ਮੈਮ ਮੈਨੂੰ ਕਿਹੜਾ ਕਾਲਜ ਜਾਂ ਯੂਨੀਵਰਸਿਟੀ ਮਿਲ ਸਕਦੀ ਹੈ? 2021 ਪਾਸ ਆਊਟ ਹੋ, ਰਾਈਟ? ਤੇ ਤੁਸੀਂ ਅਪਲਾਈ ਕਿਉਂ ਨਹੀਂ ਕੀਤਾ? ਕਦੋਂ ਕੀਤੀ ਆਈਲਟਸ? ਮੈਂ ਆਈਲਟਸ ਮੈਮ 3 ਵਾਰੀ ਦੇ ਚੁੱਕੀ ਆ, ਤੇ ਮੇਰੇ ਹੁਣ ਜਿਹੜੇ ਬੈਂਡ ਆ ਗਏ ਓਵਰਆਲ 7 ਆਏ ਹੈਗੇ। ਓਕੇ, ਤੇ ਇੱਕ ਦੇ ਵਿੱਚ ਫਿਰ ਵੀ ਮੇਰੇ 5.5 ਰਹਿ ਗਏ। ਇੱਕ ਚੋਂ ਫਿਰ ਵੀ 5.5 ਰਹਿ ਗਏ ਨੇ ਜੀ। ਸੋ 2021 ਪਾਸ ਆਊਟ, 83% ਨਾਨ ਮੈਡੀਕਲ ਦੇ ਸਟੂਡੈਂਟ। ਗੁਰਪ੍ਰੀਤ ਮੈਮ ਕੀ ਕਹਿਣਾ ਜੀ? ਬਹੁਤ ਅੱਛਾ ਪ੍ਰੋਫਾਈਲ ਹੈ ਕਵਿਤਾ ਜੀ, ਬਸ 1.5 ਬੈਂਡ ਕਰਕੇ ਬੱਚਾ ਥੋੜੀ ਜਿਹੀ ਮਾਰ ਖਾ ਰਿਹਾ। ਅੱਛਾ, ਕਿੱਥੇ ਤਾਂ ਅਸੀਂ ਓਵਰਆਲ 7 ਵੀ ਲੈ ਲਏ ਹੈਗੇ ਨੇ। ਹਾਂ, ਮੈਂ ਐਵੇਂ ਦੇ ਬੱਚੇ ਨੂੰ ਰਿਪੀਟ ਤੇ ਜ਼ਰੂਰ ਭੇਜਦੀ ਹੁੰਦੀ ਹਾਂ ਕਿ 1.5 ਆ, ਕੰਡੀਸ਼ਨਲ ਆ ਜੂਗੀ ਜਦੋਂ ਤੱਕ ਆਪਾਂ ਫਾਈਲ ਪੁੱਟ ਆਨ ਕਰਨੀ ਆ, ਆਫਰ ਲੈਟਰ ਆਪਾਂ ਮੰਗਾ ਲਾਂਗੇ, ਐਡਮਿਸ਼ਨ ਹੋ ਜੂਗੀ ਬੱਚੇ ਦੀ, ਉਦੋਂ ਤੱਕ ਆਪਾਂ 6 ਸੀਚ ਕਰ ਲਾਂਗੇ। ਬਹੁਤ ਵੱਡਾ ਇਹ ਟਾਰਗੇਟ ਨਹੀਂ ਹੈ ਜਿਹੜਾ ਕਿ ਅਚੀਵ ਨਾ ਹੋਊਗਾ। ਤੇ 3 ਟਾਈਮ ਜਿੱਦਾਂ ਇਹਨਾਂ ਨੇ ਖੁਦ ਹੀ ਮੈਂਸ਼ਨ ਕਰਤਾ ਵੀ ਮੈਂ 3 ਵਾਰੀ ਦਿੱਤੀ ਆ, ਪਰ 5.5 ਇੱਕ ਚੋਂ ਰਹਿ ਹੀ ਜਾਂਦੇ ਨੇ ਹਰ ਵਾਰ। ਲਿਸਨਿੰਗ ਤੋਂ ਹੋ ਸਕਦਾ ਬੱਚੇ ਦੀ ਲਿਸਨਿੰਗ ਥੋੜੀ ਵੀਕ ਹੋਵੇ, 3 ਵਾਰ ਜੇ ਦੇ ਚੁੱਕੇ ਆ ਫਿਰ ਤਾਂ ਨਹੀਂ। ਮੈਂ ਸੁਜੈਸਟ ਕਰੂੰਗੀ ਜੇ ਫਸਟ ਟਾਈਮ ਬੱਚੇ ਨੇ ਅਟੈਂਪਟ ਕੀਤਾ ਹੋਵੇ ਪੇਪਰ, ਫਿਰ ਅਸੀਂ ਉਹਦੇ ਨਾਲ ਇਹ ਚੀਜ਼ ਡਿਸਕਸ ਕਰਦੇ ਆ ਤੇ ਸੁਜੈਸਟ ਕਰਦੇ ਆ। ਅਪਲਾਈ ਕਰਕੇ ਵੀਜ਼ਾ ਨਿਕਲ ਜੂਗਾ ਨਵਜੀਤ, ਕੋਈ ਪ੍ਰੋਬਲਮ ਨਹੀਂ ਹੈ, ਬਟ ਆਪਾਂ ਨੂੰ ਕਿਊਬਿਕ ਮੋਂਟਰੀਅਲ ਚੂਜ਼ ਕਰਨਾ ਪੈਣਾ, ਉੱਧਰ ਵਾਲੀ ਸਾਈਡ ਤੁਰਨਾ ਪੈਣਾ, ਕਿਉਂਕਿ SDS ਨੋਨ SDS ਦਾ ਜਿਹੜਾ ਰੌਲਾ ਹੈ ਨਾ ਉਹ ਤੁਹਾਡੀ ਪ੍ਰੋਫਾਈਲ ਦੇ ਉੱਤੇ ਕੋਈ ਇਫੈਕਟ ਨਾ ਪਾਵੇ, ਕਿਉਂਕਿ ਬਹੁਤ ਅੱਛੀ ਪ੍ਰੋਫਾਈਲ ਹੈ ਤੇ ਇਸ ਪ੍ਰੋਫਾਈਲ ਤੇ ਈਜ਼ੀਲੀ ਕਿਊਬਿਕ ਮੋਂਟਰੀਅਲ ਦੇ ਵਿੱਚ ਪਾ ਕੇ ਵੀਜ਼ਾ ਲਿਆ ਜਾ ਸਕਦਾ ਹੈ ਜੀ। ਕਿਊਬਿਕ ਮੋਂਟਰੀਅਲ ਜਿਹੜੀ ਸਿਟੀ ਹੈ ਜੀ, ਜਿੱਥੇ ਤੁਹਾਨੂੰ ਐਡਮਿਸ਼ਨ ਮਿਲਣ ਦੇ ਚਾਂਸਸ ਹੈਗੇ ਨੇ 5.5 ਬੈਂਡ ਦੇ ਨਾਲ, ਤੁਸੀਂ ਜ਼ਰੂਰ ਸੋਚ ਸਕਦੇ ਹੋ ਜੀ ਕੈਨੇਡਾ ਸਟੱਡੀ ਵੀਜ਼ਾ ਦੇ ਬਾਰੇ। ਬਿਕੋਜ਼ ਓਵਰਆਲ ਪ੍ਰੋਫਾਈਲ ਦੀ ਗੱਲ ਕੀਤੀ ਜਾਵੇ ਤਾਂ ਬਾਕੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਬਹੁਤ ਵਧੀਆ ਹੈਗੀਆਂ ਨੇ। ਸੋ 5.5 ਬੈਂਡ ਇੱਕ ਮੋਡਿਊਲ, ਬਟ ਨੋਨ SDS ਕੈਟਾਗਰੀ ਤੁਸੀਂ ਕੈਨੇਡਾ ਅਪਲਾਈ ਕਰ ਸਕਦੇ ਹੋ ਜੀ। ਸੋ ਤੁਸੀਂ ਕਾਲ ਵੀ ਕਰ ਸਕਦੇ ਹੋ, ਬਾਕੀ ਦੇ ਸਾਡੇ ਜਿਹੜੇ ਦਰਸ਼ਕ ਹੈਗੇ ਨੇ ਓਪਨ ਸਪਾਊਸ ਵਰਕ ਪਰਮਿਟ ਜਿਹੜੇ ਨੇ ਜੀ ਉਹ ਵੀ ਅਪਲਾਈ ਕਰ, ਜਿਹਨਾਂ ਦੇ ਸਪਾਊਸ ਆਲਰੇਡੀ ਉੱਥੇ ਹੈਗੇ ਨੇ, ਜਿਹਨਾਂ ਨੇ ਟੂਰਿਸਟ ਵੀਜ਼ਾ ਵਿਜ਼ਟਰ ਵੀਜ਼ਾ ਦੇ ਵਾਸਤੇ ਅਪਲਾਈ ਕਰਨਾ ਤਾਂ ਵੀ ਤੁਸੀਂ ਕਰ ਸਕਦੇ ਹੋ। ਸੋ ਗੁਰਪ੍ਰੀਤ ਮੈਮ, ਹੁਣ ਸੁਣਨ ਦੇ ਵਿੱਚ ਇਹ ਵੀ ਆਇਆ ਸੀ ਕਿ ਜਿੱਦਾਂ ਹੁਣ ਅਗਲਾ ਸਾਲ ਸ਼ੁਰੂ ਹੁੰਦਾ ਹੈ ਤਾਂ ਅਗਲੇ ਸਾਲ ਤੱਕ ਜਿਹੜਾ ਹੈਗਾ ਜਿਹੜੇ ਪ੍ਰਾਈਵੇਟ ਕਾਲਜ ਸੀਗੇ ਉਹਨਾਂ ਸਾਰਿਆਂ ਦਾ ਜਿਹੜਾ ਪੋਸਟ ਸਟੱਡੀ ਵਰਕ ਪਰਮਿਟ ਸੀ ਉਹ ਬੰਦ ਕਰ ਦਿੱਤਾ ਜਾਏਗਾ, ਵੀ ਨਹੀਂ ਮਿਲੇਗਾ ਸਟੂਡੈਂਟਸ ਨੂੰ। ਫਿਰ ਯਾਨੀ ਕਿ ਹੁਣ ਸਟੂਡੈਂਟਸ ਐਡਮਿਸ਼ਨ ਲੈਣ ਦਾ ਫਾਇਦਾ ਹੁਣ ਹੈ ਜਾਂ ਫਿਰ ਜਿਨ੍ਹਾਂ ਨੇ ਆਲਰੇਡੀ ਲੈ ਚੁੱਕੇ ਨੇ ਐਡਮਿਸ਼ਨਸ ਉਹਨਾਂ ਦੇ ਉੱਪਰ ਇਸ ਚੀਜ਼ ਦਾ ਕੋਈ ਇਫੈਕਟ ਨਹੀਂ ਹੈਗਾ? ਦੇਖੋ ਕਵਿਤਾ ਜੀ, ਜੇ ਤਾਂ ਡਿਸੀਜ਼ਨ ਬਾਅਦ 'ਚ ਹੋਇਆ ਹੈ ਫਿਰ ਤਾਂ ਉਹ ਬੱਚਿਆਂ ਨੂੰ ਪੋਸਟ ਸਟੱਡੀ ਵਰਕ ਪਰਮਿਟ ਮਿਲੂਗਾ, ਉਹਨਾਂ 'ਤੇ ਕੋਈ ਵੀ ਇਸ ਡਿਸੀਜ਼ਨ ਦਾ ਅਸਰ ਨਹੀਂ ਪਊਗਾ ਜੀ। ਦੂਸਰੀ ਗੱਲ ਹੈ ਨੋਨ SDS ਕੈਟਾਗਰੀ ਦਾ ਜਿਹੜਾ ਰੌਲਾ ਹੈ ਨਾ, ਮੈਂ ਬੱਚਿਆਂ ਨੂੰ ਹਮੇਸ਼ਾ ਕਿਊਬਿਕ ਮੋਂਟਰੀਅਲ ਹੀ ਸੁਜੈਸਟ ਕਰਦੀ ਹਾਂ। ਸਭ ਤੋਂ ਵੱਡਾ ਰੀਜ਼ਨ ਇਹੀ ਆ, ਪੋਸਟ ਸਟੱਡੀ ਵਰਕ ਪਰਮਿਟ ਦਾ ਉੱਥੇ ਕੋਈ ਰੌਲਾ ਹੀ ਨਹੀਂ ਹੈ, ਉਹ ਤੁਹਾਨੂੰ ਮਿਲਣਾ ਹੀ ਮਿਲਣਾ ਹੈ। ਉੱਥੋਂ ਦੀ ਗਵਰਨਮੈਂਟ ਦਾ ਰੂਲ ਹੈ ਕਿ ਪੋਸਟ ਸਟੱਡੀ ਵਰਕ ਪਰਮਿਟ ਦੇਣਾ ਹੈ ਭਾਵੇਂ ਤੁਸੀਂ ਪ੍ਰਾਈਵੇਟ ਕਾਲਜ 'ਚ ਆ ਭਾਵੇਂ ਪਬਲਿਕ ਕਾਲਜ 'ਚ। ਤੇ ਇਸ ਕਰਕੇ ਸ਼ੁਰੂ ਦੇ ਵਿੱਚ ਕਿਊਬਿਕ ਮੋਂਟਰੀਅਲ ਨੂੰ ਲੈ ਕੇ ਕਾਫੀ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ, ਬੱਚਾ ਨੈਗੇਟਿਵ ਹੋਇਆ, ਉਹ ਇਕੱਲੇ ਕਿਊਬਿਕ ਮੋਂਟਰੀਅਲ ਕਰਕੇ ਨਹੀਂ ਆ, ਵੀ ਆਪਾਂ ਕਹੀਏ ਉਹ ਸਟੇਟ ਦੇ ਵਿੱਚ ਹੀ ਪ੍ਰੋਬਲਮ ਆਈ ਆ, ਸਾਰੇ ਕਿਤੇ ਉਹ ਪ੍ਰੋਬਲਮ ਆਈ ਸੀਗੀ। ਤੇ ਜਿਹੜਾ ਇਹ ਡਿਸੀਜ਼ਨ ਆ ਨਾ, ਜਦੋਂ ਤੁਸੀਂ ਦੇਖੋ ਇੱਕ ਨਾ ਹਰ ਬੱਚਾ ਇਸ ਡਿਸੀਜ਼ਨ ਨੂੰ ਸੀਰੀਅਸਲੀ ਨਹੀਂ ਲੈਂਦਾ ਕਰਦਾ ਜੀ, ਕਿਉਂਕਿ ਉਹਦਾ ਮੇਨ ਮੋਟਿਵ ਹੁੰਦਾ ਕਿ ਮੈਂ ਕੈਨੇਡਾ ਪਹੁੰਚਣਾ। ਬਿਲਕੁਲ, ਕਿਸੇ ਵੀ ਤਰੀਕੇ ਨਾਲ ਪਹੁੰਚਾ, ਉੱਥੇ ਜਾ ਕੇ ਮੈਂ ਕਾਲਜ ਚੇਂਜ ਕਰ ਲੂੰਗਾ, ਇਹ ਕਰ ਲੂੰਗਾ, ਉਹ ਕਰ ਲੂੰਗਾ। ਜਿਹੜੇ ਬੱਚਿਆਂ ਨੂੰ ਲੱਗਦਾ ਕਿ ਮੈਂ ਪੋਸਟ ਸਟੱਡੀ, ਦੂਸਰੇ ਬੱਚਿਆਂ ਦੀ ਗੱਲ ਕਰਾਂ ਕਿ ਪੋਸਟ ਸਟੱਡੀ ਮੈਨੂੰ ਓਪਨ ਵਰਕ ਪਰਮਿਟ ਜਿਹੜਾ ਉਹ ਮਿਲਣਾ ਚਾਹੀਦਾ ਹੈ, ਤੇ ਉਹ ਬੱਚਿਆਂ ਨੂੰ ਆਪਣੀਆਂ ਲੋਕੇਸ਼ਨਸ ਚੇਂਜ ਕਰ ਲੈਣੀਆਂ ਚਾਹੀਦੀਆਂ। ਫਿਲਹਾਲ ਹਜੇ ਲਾਗੂ ਨਹੀਂ ਹੋਇਆ, ਲਾਗੂ ਹੋਣ ਦੇ ਵਿੱਚ ਸਮਾਂ ਹੈ, ਅਨਾਊਂਸ ਕਰਨਾ ਔਰ ਉਸ ਚੀਜ਼ ਨੂੰ ਅੱਗੇ ਪ੍ਰੋਪਰ ਤਰੀਕੇ ਨਾਲ ਵਰਕ 'ਚ ਲੈ ਕੇ ਆਉਣਾ, ਦੋਨਾਂ ਚੀਜ਼ਾਂ 'ਚ ਡਿਫਰੈਂਸ ਹੈ। ਹਜੇ ਸਿਰਫ ਆਪਣੇ ਕੋਲ ਨਿਊਜ਼ ਹੈ ਤੇ ਅੱਗੇ ਅਪਲਾਈ ਹਜੇ ਕੁਛ ਨਹੀਂ ਹੈ, ਹਜੇ ਬੱਚੇ ਬੇਫਿਕਰ ਹੋ ਕੇ ਜਨਵਰੀ ਇੰਟੇਕ ਲਈ ਅਪਲਾਈ ਕਰ ਸਕਦੇ ਜੀ। ਸੋ ਹਾਲੇ ਮੌਕਾ ਹੈਗਾ ਸਾਡੇ ਸਟੂਡੈਂਟ ਜਿਨ੍ਹਾਂ ਨੇ ਅਪਲਾਈ ਕਰਨਾ ਜੀ, ਪਲੀਜ਼ ਸੋਚ ਸਮਝ ਕੇ ਆਪਣਾ ਪੂਰਾ ਰਿਸਰਚ ਕਰਿਆ ਕਰੋ ਜੀ। ਜਿੰਨੇ ਵੀ ਸਟੂਡੈਂਟਸ ਨੇ ਬਾਹਰ ਜਾਣਾ, ਫਿਰ ਚਾਹੇ ਉਹ ਕੈਨੇਡਾ, ਚਾਹੇ ਆਸਟ੍ਰੇਲੀਆ, ਚਾਹੇ UK ਤੇ ਚਾਹੇ US ਤੇ ਚਾਹੇ ਉਹ ਯੂਰਪ ਹੀ ਕਿਉਂ ਨਾ ਹੋਵੇ। ਸੋ ਫਿਲਹਾਲ ਜੀ ਦੇਸ਼ ਪਰਦੇਸ ਲਾਈਵ ਪ੍ਰੋਗਰਾਮ ਐਂਡ ਨੈਕਸਟ ਕਾਲਰ ਵੀ ਸਾਡੇ ਨਾਲ ਨੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਮੈਂ ਮਨੀਸ਼ ਗੱਲ ਕਰ ਰਹੀ ਹਾਂ, ਮੈਂ ਪ੍ਰੋਫਾਈਲ ਬੁੱਕ ਕਰਨੀ ਸੀ ਤੁਹਾਡੇ ਨਾਲ। ਹਾਂਜੀ ਦੱਸੋ ਜੀ। ਮੈਂ ਪਲੱਸ ਕੀਤੀ ਹੈ 2021 ਦੇ ਵਿੱਚ, 89% ਨੋਨ ਮੈਡੀਕਲ ਸਟ੍ਰੀਮ ਸੀ ਮੇਰੀ। ਹਾਂਜੀ, ਆਸਟ੍ਰੇਲੀਆ ਦਾ ਹੋ ਜੂਗਾ। ਤੁਸੀਂ ਆਸਟ੍ਰੇਲੀਆ ਦੇ ਬਾਰੇ ਪਤਾ ਕੀਤਾ ਕੁਛ, ਰੂਲਸ ਐਂਡ ਰੈਗੂਲੇਸ਼ਨ ਕੀ ਨੇ ਆਸਟ੍ਰੇਲੀਆ ਦੇ?
ਆਸਟ੍ਰੇਲੀਆ ਦੇ ਰੂਲਸ ਦਾ ਪਤਾ ਤੁਹਾਨੂੰ ਕਿ ਕਿੱਦਾਂ ਸਟੂਡੈਂਟ ਵੀਜ਼ਾ ਕਿੱਦਾਂ ਮਿਲਦਾ ਹੈ, ਕੀ ਸਾਨੂੰ ਚਾਹੀਦਾ ਉਹਦੇ ਵਾਸਤੇ? ਡਿਗਰੀ ਵਾਸਤੇ ਅਪਲਾਈ ਕਰਨਾ? ਚਲੋ, ਇੰਨਾ ਕੁ ਤਾਂ ਤੁਸੀਂ ਆਪਣੇ ਵਾਸਤੇ ਰਿਸਰਚ ਕੀਤੀ ਹੈ ਵੀ ਮੈਂ ਗ੍ਰੈਜੂਏਸ਼ਨ ਕਰਨੀ ਹੈ, ਡਿਗਰੀ ਕਰਨੀ ਹੈ, ਰਾਈਟ? ਚਲੋ ਗ੍ਰੇਟ, ਸੋ 2021 ਪਾਸ ਆਊਟ ਜੀ, ਆਸਟ੍ਰੇਲੀਆ ਜਾਣਾ ਹੈਗਾ, ਨਾਨ ਮੈਡੀਕਲ ਬਹੁਤ ਵਧੀਆ ਨੰਬਰ, ਪੀਟੀ ਦਾ ਸਕੋਰ ਵੀ ਆਈ ਥਿੰਕ ਸਫੀਸ਼ੀਐਂਟ ਹੈਗਾ। ਪੀਟੀ ਸਕੋਰ ਕੀ ਹੈ ਕਵਿਤਾ? 61। ਹਾਂ ਸਫੀਸ਼ੀਐਂਟ ਆ, ਅਪਲਾਈ ਕਰ ਸਕਦੇ ਹੋ, ਡਿਗਰੀ ਲਈ ਜਾ ਸਕਦੇ ਹੋ। 2021 ਤੋਂ ਲੈ ਕੇ ਹੁਣ ਤੱਕ ਕੀ ਕੀਤਾ? ਗੈਪ ਜਸਟੀਫਿਕੇਸ਼ਨ ਦੇਣੀ ਪਊਗੀ। ਹਾਂ, ਕਿਉਂਕਿ ਲੇਟ ਮੇਰੇ ਖਿਆਲ ਚੱਲ ਰਹੇ ਨੇ ਇਹ ਵੀ। ਨਹੀਂ, ਲੇਟ ਚੱਲ ਰਹੇ ਨੇ। ਹਾਂ, ਅਪਲਾਈ ਕਰ ਲਓ ਜੀ, ਅਸੀਂ ਤਾਂ ਇਹੀ ਕਹਿ ਸਕਦੇ ਹਾਂ, ਨਵੰਬਰ ਇਨਟੇਕ ਹੈਗਾ ਤੁਹਾਡੇ ਕੋਲ, ਅਪਲਾਈ ਕਰ ਲਓ, ਡਿਲੇ ਨਾ ਕਰੋ। ਅੱਗੇ ਫਿਰ ਤੁਸੀਂ ਫਰਦਰ ਅੱਗੇ ਇਨਟੇਕ ਦੇ ਲਈ ਰੈਫਰ ਹੋ ਜਾਓਗੇ ਜਿਵੇਂ ਜਿਵੇਂ ਅੱਗੇ ਵਧੀ ਜਾਓਗੇ। ਜਿੱਦੇ ਅਸੀਂ 2030 ਦੇ ਵਿੱਚ ਪੈਰ ਪਾ ਗਏ, 2021 ਵਾਲੇ ਬੱਚਿਆਂ ਨੂੰ ਉਹਨਾਂ ਨੇ ਲੈਣ ਤੋਂ ਮਨਾ ਕਰ ਦੇਣਾ। 19-20 ਵਾਲੇ ਬੱਚਿਆਂ ਨੂੰ ਇਸ ਟਾਈਮ ਨਹੀਂ ਲੈ ਰਿਹਾ, ਕਿਉਂਕਿ 19-20 ਵਾਲੇ ਬੱਚਿਆਂ ਦੀ ਗੈਪ ਜਸਟੀਫਿਕੇਸ਼ਨ ਤੋਂ ਬਿਨਾਂ, ਜੇ ਤਾਂ ਉਹਨਾਂ ਕੋਲ ਜੈਨੂਅਨ ਗੈਪ ਜਸਟੀਫਿਕੇਸ਼ਨ ਹੈਗੀ ਆ ਤੇ ਆਸਟ੍ਰੇਲੀਆ ਅਪਲਾਈ ਕਰ ਸਕਦੇ ਆ, ਅਦਰਵਾਈਜ਼ ਬਿਲਕੁਲ ਉਹਨਾਂ ਵੱਲੋਂ ਮਨਾ ਹੈ। ਤੇ ਤੁਹਾਡਾ ਵੀ ਇਹੀ ਹਾਲ ਹੋ ਸਕਦਾ ਅੱਗੇ ਜਾ ਕੇ ਇਹਨਾਂ ਚੀਜ਼ਾਂ ਨੂੰ ਕੰਪਲੀਕੇਟਡ ਨਾ ਕਰੋ, ਅਪਲਾਈ ਕਰੋ। ਬਿਲਕੁਲ ਅੱਛਾ ਪ੍ਰੋਫਾਈਲ ਹੈ, ਅਪਲਾਈ ਕਰਕੇ ਈਜ਼ੀਲੀ ਵੀਜ਼ਾ ਲਿਆ ਜਾ ਸਕਦਾ, ਪਰ 21-22 ਤੱਕ ਤੁਹਾਨੂੰ ਆਪਣੀ ਜਸਟੀਫਿਕੇਸ਼ਨ ਦੇਣੀ ਹੀ ਪਏਗੀ। ਸੋ 21 ਵਾਲਿਆਂ ਵਾਸਤੇ ਜੀ, ਮੇਰੇ ਖਿਆਲ 'ਚ ਲਾਸਟ ਮੌਕਾ ਕਹਿ ਸਕਦੇ ਹਾਂ ਵੀ ਨਵੰਬਰ ਜਿਹੜਾ ਇਨਟੇਕ ਹੈਗਾ ਆਸਟ੍ਰੇਲੀਆ ਦਾ। ਹਾਂ ਬਿਲਕੁਲ ਕਵਿਤਾ ਜੀ, ਇਹੀ ਕਿਹਾ ਜਾ ਸਕਦਾ, ਕਿਉਂਕਿ ਅੱਗੇ ਉਹਨਾਂ ਨੇ 21 ਵਾਲਿਆਂ ਨੂੰ ਸੀਰੀਅਸ ਲੈਣ ਲੱਗ ਜਾਣਾ ਕਿ 22 ਵਾਲੇ ਬੱਚੇ ਆ ਜਾਣੇ, 21 ਵਾਲਿਆਂ ਨੂੰ ਨਹੀਂ ਲਿਆ ਜਾਣਾ। ਹੁਣ 22 ਵਾਲੇ ਤਾਂ ਆ ਵੀ ਚੁੱਕੇ ਆ ਬੱਚੇ, ਤੇ ਅੱਛੇ ਤਰੀਕੇ ਨਾਲ ਬੱਚਿਆਂ ਨੇ ਅੱਗੇ ਜਾ ਕੇ 22 ਵਾਲੇ ਨੇ ਅਪਲਾਈ ਕਰਨਾ, ਤੇ ਹੋ ਸਕਦਾ ਆਉਣ ਵਾਲੇ ਟਾਈਮ 'ਚ 20-21 ਵਾਲੇ ਸਟੂਡੈਂਟਸ ਨੂੰ ਬਿਲਕੁਲ ਮਨਾ ਕੀਤਾ ਜਾਵੇ 2023 'ਚ, ਕਿਉਂਕਿ ਜਦੋਂ ਆਸਟ੍ਰੇਲੀਆ ਖੁੱਲ੍ਹਿਆ ਸੀਗਾ, ਸਾਰੇ ਬੱਚਿਆਂ ਨੂੰ ਉਹਨਾਂ ਨੇ ਮੌਕਾ ਦਿੱਤਾ ਸੀਗਾ ਅਪਲਾਈ, ਤੇ ਅੱਗੇ ਅੱਗੇ ਉਹਨਾਂ ਨੇ ਸਟ੍ਰਿਕਨੈਸ ਆਪਣੀ ਵਧਾ ਦਿੱਤੀ, ਤੇ ਇਸ ਕਰਕੇ ਇਹ ਚੀਜ਼ਾਂ ਅੱਗੇ ਸਟ੍ਰਿਕਟ ਹੀ ਹੋ ਰਹੀਆਂ ਨੇ। ਕੋਈ ਲੀਨੀਅੰਸੀ ਕ੍ਰੀਏਟ ਨਹੀਂ ਹੋ ਰਹੀ ਕਿ ਜਿਹੜੀ ਆਪਾਂ ਵੇਟ ਕਰ ਰਹੇ ਹਾਂ ਕਿ ਆਰਾਮ ਨਾਲ ਅਪਲਾਈ ਕਰੀਏ, ਡਿਲੇ ਨਾ ਕਰੋ, ਅਪਲਾਈ ਕਰੋ। ਜੇ ਕੋਈ ਫਾਈਨੈਂਸ਼ਲੀ ਕੰਡੀਸ਼ਨ ਤੋਂ ਪ੍ਰੋਬਲਮ ਆ ਜਾਂ ਕੋਈ ਹੋਰ ਹੈ, ਉਹਦੇ ਲਈ ਸਾਡੀਆਂ ਟੀਮਸ ਬੈਠੀਆਂ ਨੇ ਤੁਹਾਨੂੰ ਸੁਜੈਸਟ ਕਰਨ ਲਈ, ਤੁਹਾਨੂੰ ਗਾਈਡ ਕਰਨ ਲਈ। ਬਾਕੀ ਤੁਸੀਂ ਗਾਈਡੈਂਸ ਫ੍ਰੀ ਆਫ ਕੋਸਟ ਸਾਡੇ ਤੋਂ ਲੈ ਸਕਦੇ ਹੋ, ਅਪਲਾਈ ਕਰਨਾ ਕਿੱਥੇ ਮਰਜ਼ੀ ਅਪਲਾਈ ਕਰ ਸਕਦੇ ਹੋ ਤੁਸੀਂ ਜੀ। ਸੋ ਦੇਸ਼ ਪ੍ਰਦੇਸ਼ ਲਾਈਵ ਪ੍ਰੋਗਰਾਮ ਵਿੱਚ ਮੈਡਮ ਗੁਰਪ੍ਰੀਤ ਵੀ ਸਾਡੇ ਨਾਲ ਹੈਗੇ ਨੇ। ਸੋ ਸਾਡੇ ਦਰਸ਼ਕ ਜੀ, ਸਾਡੇ ਸਟੂਡੈਂਟਸ 2020 ਪਾਸ ਆਊਟ, 21 ਪਾਸ ਆਊਟ ਨੇ ਜਿਹੜੇ, ਤੇ ਕਿਉਂਕਿ ਹੁਣ 22 ਵਾਲੇ ਵੀ ਹਲੇ ਵੀ ਐਡਮਿਸ਼ਨਸ ਨੂੰ ਲੈ ਕੇ ਜੀ ਕਿਤੇ ਨਾ ਕਿਤੇ ਥੋੜ੍ਹੇ ਪਰੇਸ਼ਾਨ ਚੱਲ ਰਹੇ ਨੇ, ਕਿਉਂਕਿ ਐਡਮਿਸ਼ਨਸ ਨਹੀਂ ਮਿਲ ਰਹੀਆਂ ਹੈਗੀਆਂ ਨੇ, ਕਿਉਂਕਿ ਇੰਨਾ ਸਾਡਾ ਸਟੂਡੈਂਟਸ ਲੋਟ ਜਿਹੜਾ ਹੈਗਾ ਸਾਡੇ ਸਟੂਡੈਂਟਸ ਦਾ ਜੀ, ਜਿਹੜਾ ਵਿਦੇਸ਼ ਜਾਣਾ ਚਾਹੁੰਦਾ। ਇੰਟਰਨੈਸ਼ਨਲੀ ਜਿਹੜੇ ਸਾਡੇ ਸਟੂਡੈਂਟਸ ਹੁੰਦੇ ਨੇ ਜੀ, ਜਿਹੜੇ ਇੰਟਰਨੈਸ਼ਨਲੀ ਆਪਣੀ ਸਟੱਡੀ ਕਰਨਾ ਚਾਹੁੰਦੇ ਨੇ, ਸੋ ਤੁਹਾਡੇ ਕੋਲ ਅਲੱਗ ਅਲੱਗ ਕੰਟਰੀਜ਼ ਦੀਆਂ ਆਪਸ਼ਨਸ ਹੁੰਦੀਆਂ ਨੇ। ਇਟਸ ਨੋਟ ਕਿ ਹਾਂਜੀ ਸਿਰਫ ਇੱਕ ਪਰਟੀਕੁਲਰ ਏਰੀਆ ਤੋਂ ਜਾਂ ਇੱਕ ਪਰਟੀਕੁਲਰ ਕੰਟਰੀ ਤੋਂ ਹੀ ਸਟੂਡੈਂਟ ਜਾਂਦਾ ਸੀ, ਹਰ ਮੁਲਕ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਕਿ ਇੱਕ ਦੂਸਰੇ ਕੰਟਰੀ ਦੇ ਵਿੱਚ ਜਾ ਕੇ ਆਪਣੀ ਪੜ੍ਹਾਈ ਕਰਨਾ ਚਾਹੇ। ਇਹੀ ਕਾਰਨ ਹੈ ਕਿ ਹਾਂਜੀ ਸਾਨੂੰ ਸੀਟਸ ਨਹੀਂ ਮਿਲਦੀਆਂ, ਕਿਉਂਕਿ ਆਲਰੇਡੀ ਸੀਟ ਜਿਹੜੀ ਹੈ ਕੋਈ ਹੋਰ ਕੰਟਰੀ ਦੇ ਸਟੂਡੈਂਟ ਜਿਹੜਾ ਹੈਗਾ, ਇੰਟਰਨੈਸ਼ਨਲ ਸਟੂਡੈਂਟ ਜਿਹੜਾ ਹੈਗਾ, ਉਹ ਗ੍ਰੈਪ ਕਰ ਲੈਂਦਾ ਪਹਿਲਾਂ ਹੀ, ਸਮਾਂ ਰਹਿੰਦੇ ਅਪਲਾਈ ਕਰਨਾ, ਇਹਨੂੰ ਹੀ ਕਹਿੰਦੇ ਨੇ। ਸੋ ਹੁਣ ਵੀ ਜਦੋਂ ਵਾਰ ਵਾਰ ਸਾਡੇ ਐਕਸਪਰਟਸ ਦੇ ਵੱਲੋਂ ਕਿਹਾ ਜਾਂਦਾ ਕਿ ਹਾਂਜੀ ਤੁਹਾਡੇ ਕੋਲ ਜੈਨੂਇਨ ਟੇਕ ਹੈ, ਜੇ 6 ਮਹੀਨੇ ਪਹਿਲਾਂ ਹੀ ਕਹਿਣਾ ਸ਼ੁਰੂ ਕਰ ਦਿੱਤਾ, ਇਟ ਮੀਨਸ ਕਿ ਹਾਂ ਐਡਮਿਸ਼ਨ ਚੱਲ ਰਹੀਆਂ ਹੈਗੀਆਂ ਨੇ, ਅਤੇ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਹੈਗੀਆਂ ਨੇ, ਕਿਉਂਕਿ ਹਰ ਕੋਈ ਚਾਹੁੰਦਾ ਵੀ ਅਸੀਂ ਅਪਲਾਈ ਕਰ ਲਈਏ। ਸੋ ਫਿਲਹਾਲ ਜੀ ਤੁਹਾਡੇ ਕੋਲ ਕੈਨੇਡਾ ਜਿਨ੍ਹਾਂ ਦੇ ਵਾਸਤੇ, ਯਾਨੀ ਕਿ ਜਨਵਰੀ ਇਨਟੇਕ ਕਿੰਨਾ ਕੁ ਹੁਣ ਵੈਸੇ ਆਲਮੋਸਟ ਦੇਖ ਰਹੇ ਹੋ ਵੀ ਕਿੱਦਾਂ ਕਿੱਦਾਂ ਕਿੰਨੀਆਂ ਕੁ ਸੀਟਾਂ ਬਚੀਆਂ ਹੈਗੀਆਂ ਨੇ? ਕਵਿਤਾ ਜੀ ਮੈਨੂੰ ਲੱਗਦਾ ਤੁਹਾਡੇ ਕਾਲਰ ਜੁੜ ਚੁੱਕੇ ਨੇ, ਤੁਸੀਂ ਮੇਰੇ ਅੰਦਰੋਂ ਕਢਵਾਉਣਾ ਚਾਹੁੰਦੇ ਹੋ ਕਿੰਨੀਆਂ ਕੁ ਸੀਟਾਂ ਨੇ, ਕਿੰਨਾ ਕੁ ਅਸੀਂ ਦੱਸੀਏ। ਨੈਕਸਟ ਜਿਹੜੇ ਕਾਲਰ, ਉਹਨਾਂ ਦਾ ਸਵਾਲ ਇਹ ਹੁੰਦਾ ਵੀ ਮੇਰੀ ਐਡਮੀ ਮੈਨੂੰ ਮਿਲ ਜਾਏਗੀ ਸੀਟ, ਹਾਲਾਂਕਿ ਅਸੀਂ ਇਹ ਨਹੀਂ ਦੇਖ ਰਹੇ ਵੀ ਅਸੀਂ ਅਪਲਾਈ ਨਹੀਂ ਕਰ ਰਹੇ, ਸਿਰਫ ਪੁੱਛਣ ਵਿੱਚ ਹੀ ਸਮਾਂ ਜਿਹੜਾ ਆਪਣਾ ਬਾਰ ਬਾਰ। ਦੇਖੋ ਸੀਟਸ ਬਿਲਕੁਲ ਨਹੀਂ ਹੈ ਜਿਹੜੀਆਂ ਅਸੀਂ ਕੱਢ ਕੇ ਦੇ ਰਹੇ ਹਾਂ ਸੀਟਸ, ਇਹ ਆਪਣੀਆਂ ਸਟੂਡੈਂਟਸ ਦੀਆਂ ਜਾਂ ਕੈਂਪਸ ਦੇ ਵਿੱਚ, ਤੇ ਬੜੀ ਮੁਸ਼ਕਿਲ ਨਾਲ ਹੋ ਰਿਹਾ ਜੋ ਵੀ ਜਨਵਰੀ ਇਨਟੇਕ ਲਈ ਸੀਟਸ ਹੈ। ਜੇ ਮੈਂ ਅੱਜ ਕਹਿ ਦਿੱਤਾ ਕਿ 100 ਸੀਟਸ ਪਈਆਂ, 1000 ਸੀਟਸ ਪਈਆਂ ਨੇ, ਤੇ ਸਟੂਡੈਂਟਸ ਨੇ ਆਰਾਮ ਨਾਲ ਹੋਰ ਘਰੇ ਬੈਠ ਜਾਣਾ, ਇਸ ਕਰਕੇ ਸੀਟਸ ਬਿਲਕੁਲ ਨਹੀਂ ਹੈ। ਅੱਜ ਹੀ ਅਪਲਾਈ ਕਰੋ, ਹੋ ਸਕਦਾ ਅੱਜ ਤੁਸੀਂ ਅਪਲਾਈ ਕਰਦੇ ਹੋ ਤੁਹਾਡੀ ਮਰਜ਼ੀ ਦੀ ਲੋਕੇਸ਼ਨ ਤੁਹਾਨੂੰ ਨਾ ਮਿਲੇ ਜੀ। ਸੋ ਸਾਡੇ ਨਾਲ ਜੀ ਮੈਡਮ ਗੁਰਪ੍ਰੀਤ, ਸੋ ਬਹੁਤ ਬਹੁਤ ਸ਼ੁਕਰੀਆ ਗੁਰਪ੍ਰੀਤ ਮੈਮ, ਧੰਨਵਾਦ ਜੀ ਤੁਹਾਡਾ ਇੱਥੇ ਆਉਣ ਦੇ ਵਾਸਤੇ। ਸੋ ਤੁਸੀਂ ਅੱਜ ਵੀ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ ਜੀ, ਸਮਾਂ ਕੱਢਿਆ, ਧੰਨਵਾਦ ਤੁਹਾਡਾ। ਥੈਂਕ ਯੂ ਕਵਿਤਾ ਜੀ।
ਸੋ ਇਸੇ ਦੇ ਨਾਲ ਜੀ ਹੁਣ ਦਿਓ ਇਜਾਜ਼ਤ ਅਤੇ ਜਿੰਨੇ ਵੀ ਸਾਡੇ ਸਟੂਡੈਂਟ ਜੀ 12 ਪਾਸ ਆਊਟ ਪਲੀਜ਼ ਹੁਣ ਦੇਰੀ ਨਾ ਕਰੋ ਕਿਉਂਕਿ ਤੁਹਾਡੇ ਕੋਲ ਲਾਸਟ ਚਾਂਸ ਬਚਿਆ ਜੀ ਜਿਨ੍ਹਾਂ ਨੇ ਅਪਲਾਈ ਕਰਨਾ ਖਾਸ ਤੌਰ 'ਤੇ 21 ਵਾਲੇ ਜਿਹੜੇ ਸਾਰੇ ਸਟੂਡੈਂਟਸ ਨੇ ਜਾਂ ਫਿਰ 20 ਵਾਲੇ ਦੀ ਮੈਂ ਗੱਲ ਕਰਾਂ ਹਾਲਾਂਕਿ ਜਸਟੀਫਿਕੇਸ਼ਨ ਤੁਹਾਨੂੰ ਸਾਰਿਆਂ ਨੂੰ ਦੇਣੀ ਪਏਗੀ ਜੀ ਕਿ ਤੁਸੀਂ 1 ਸਾਲ ਵੀ ਜੇ ਪੜ੍ਹਾਈ ਦੇ ਵਿੱਚ ਤੁਹਾਡਾ ਗੈਪ ਆਇਆ ਤਾਂ ਉਹ ਕਿਉਂ ਆਇਆ ਤੁਸੀਂ ਅਪਲਾਈ ਕਿਉਂ ਨਹੀਂ ਕੀਤਾ ਫਿਲਹਾਲ ਜਿਨ੍ਹਾਂ ਦੇ ਰਿਜ਼ਲਟਸ ਨਹੀਂ ਆਏ ਉਹ ਇੰਤਜ਼ਾਰ ਕਰ ਲਓ ਜੀ ਥੋੜ੍ਹਾ ਬਹੁਤ ਅਤੇ ਆਪਣੇ ਕੰਸਲਟੈਂਟਸ ਦੇ ਨਾਲ ਕੰਸਲਟ ਜ਼ਰੂਰ ਕਰਦੇ ਰਹੋ ਧੰਨਵਾਦ